ਸਤਿ ਸ਼੍ਰੀ ਅਕਾਲ ਦੋਸਤੋ, मैं ਤੁਹਾਡਾ अपना होस्ट गुरप्रीत सिंह मान। ਤੁਸੀਂ ਦੇਖ ਰਹੇ ਟੈਕ ਪੰਜਾਬੀ ਦੋਸਤ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਲਾਈਟਨਿੰਗ ਹੈੱਡਫੋਨ ਜੈਕ ਲੈ ਕੇ ਆਏ ਹਾਂ ਜੀ। ਜਿਹੜੇ ਦੋਸਤ ਆਈਫੋਨ ਲਵਰਸ ਨੇ ਜਾਂ ਆਈਫੋਨ ਯੂਜ਼ ਕਰਦੇ ਨੇ ਤਾਂ ਉਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਐਕਸਟਰਨਲ ਮਾਈਕ ਯੂਜ਼ ਨਹੀਂ ਕਰ ਸਕਦੇ। ਅਸੀਂ ਇੱਕ ਲਾਈਟਨਿੰਗ ਜੈਕ ਲੈ ਕੇ ਅਡੈਪਟਰ ਲੈ ਕੇ ਆਏ ਹਾਂ। ਇਹ ਮਾਰਕੀਟ ਦੇ ਵਿੱਚ ਸਾਨੂੰ ਥਰਡ ਪਾਰਟੀ ਵੀ ਮਿਲ ਜਾਣਗੇ, ਬਟ ਥਰਡ ਪਾਰਟੀ ਦੇ ਵਿੱਚ ਇਹਦੀ ਕੁਆਲਿਟੀ ਤੁਹਾਨੂੰ ਨਹੀਂ ਮਿਲੇਗੀ। ਸੈਕਿੰਡ ਥਰਡ ਪਾਰਟੀ ਆ ਉਹਦਾ ਤੁਹਾਡਾ ਮਾਈਕ ਨਹੀਂ ਵਰਕ ਕਰੇਗਾ ਆਈਫੋਨ ਦੇ ਉੱਤੇ, ਤੇ ਤੁਸੀਂ ਹੈੱਡਫੋਨ ਦੇ ਤਰ੍ਹਾਂ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦਾ ਮੈਂ ਇਹਦੀ ਅਨਬਾਕਸਿੰਗ ਸਟਾਰਟ ਕਰਦਾ ਤੇ ਤੁਹਾਨੂੰ ਦੱਸਦਾ ਓਰੀਜਨਲ ਲੈਣ ਦਾ ਬੈਨੀਫਿਟ ਕੀ ਹੈ। ਕਨੈਕਟਰ, ਅਡੈਪਟਰ ਕਹਿ ਲਓ, ਕਨੈਕਟਰ ਕਹਿ ਲਓ, ਆਡੀਓ ਜੈਕ ਕਹਿ ਲਓ। ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਛੋਟੂ ਜਿਹਾ। ਤੇ ਹੁਣ ਅਸੀਂ ਕੀ ਕਰਾਂਗੇ, ਜਿਹੜਾ ਇਹ ਅਡੈਪਟਰ ਆ ਮੇਰੇ ਕੋਲ ਇੱਕ ਬੋਆ ਦੇ ਮੇਰੇ ਕੋਲ ਬਾਈਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਅਸੀਂ ਕਨੈਕਟ ਕਰਕੇ ਤੇ ਜਿਵੇਂ ਹੁਣ ਤੁਸੀਂ ਜਿਹੜੀ ਮੇਰੀ ਵੌਇਸ ਸੁਣ ਰਹੇ ਹੋ ਵਿਦਆਊਟ ਮਾਈਕ ਹੈ, ਤੇ ਮੈਂ ਤੁਹਾਨੂੰ ਮਾਈਕ ਦੇ ਨਾਲ ਵੀ ਇਹਦੀ ਆਡੀਓ ਸੁਣਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਬੋਇਆ ਦਾ ਮੈਂ ਅਰਾਊਂਡ 700 ਦਾ ਆਨਲਾਈਨ ਪਰਚੇਜ ਕੀਤਾ ਸੀਗਾ ਮਾਈਕ। ਇਹਨੂੰ ਅਸੀਂ DSLR ਤੇ ਵੀ ਤੇ ਫੋਨ ਤੇ ਵੀ ਯੂਜ਼ ਕਰ ਸਕਦੇ ਹਾਂ। ਐਪਲ ਦਾ ਜਿਹੜਾ ਇਹ ਅਡੈਪਟਰ ਹੈ, ਇਹ ਜੇ ਤੁਸੀਂ ਆਫਲਾਈਨ ਮਾਰਕੀਟ ਵਿੱਚ ਜਾਓਗੇ ਤਾਂ ਤੁਹਾਨੂੰ ਇਹ ਤਕਰੀਬਨ 200, 250, 300, 400 ਤੱਕ ਮਿਲ ਜਾਏਗਾ। ਬਟ ਉਹ ਕੀ ਆ, ਆਈਫੋਨ ਤੇ ਵਰਕ ਨਹੀਂ ਕਰਦਾ। ਮੈਂ ਪਹਿਲਾਂ 2-3 ਲੈ ਕੇ ਦੇਖੇ ਬਟ ਉਹ ਵਰਕ ਨਹੀਂ ਕਰਦੇ ਸੀ, ਇਸ ਕਰਕੇ ਮੈਨੂੰ ਐਪਲ ਦਾ ਪਰਚੇਜ਼ ਕਰਨਾ ਪਿਆ। ਜਿਹਦੀ ਇਹਦੀ MRP ਹੈ, MRP ਤਕਰੀਬਨ ਇਹਦੀ 900 ਰੁਪਏ ਹੈ, ਤੇ ਇਹ ਡਿਸਕਾਊਂਟ 'ਤੇ ਮੈਨੂੰ ਇਹ ਤਕਰੀਬਨ 700 ਰੁਪਏ ਦੀ ਪਈ। ਤੁਸੀਂ ਦੇਖ ਸਕਦੇ ਹੋ, ਹੈ ਤਾਂ ਬਹੁਤ ਛੋਟੀ ਜੀ ਹੈ। ਤੇ ਇਹਨੂੰ ਅਸੀਂ ਕੀ ਕਰਾਂਗੇ, ਦੇਖੋ ਤੁਸੀਂ ਬੋਆ ਦਾ ਜਿਹੜਾ ਮਾਈਕ ਆ ਇਹਨੂੰ ਇਹਦੇ ਨਾਲ ਕਨੈਕਟ ਕਰ ਲਾਂਗੇ। ਉਸ ਤੋਂ ਬਾਅਦ ਜਿਹੜਾ ਇਹਦਾ ਇਹ ਜੈਕ ਹੈ ਇਹ ਅਸੀਂ ਆਈਫੋਨ ਦੇ ਵਿੱਚ ਕਨੈਕਟ ਕਰ ਲਾਂਗੇ। ਤੇ ਇਸ ਤੋਂ ਬਾਅਦ ਜਿਹੜੀ ਰਿਕਾਰਡਿੰਗ ਹੋਗੀ ਮੈਂ ਇੱਥੇ ਰਿਕਾਰਡਿੰਗ ਕਰਦਾ ਤੇ ਹੋਪਫੁਲੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਅਸੀਂ ਦੇਖਾਂਗੇ ਇਹਦੀ ਆਡੀਓ ਕਿਹੋ ਜਿਹੀ ਹੈ, ਹਨਾ। ਹੈਲੋ ਮਾਈਕ ਟੈਸਟਿੰਗ। ਜਿਵੇਂ ਤੁਸੀਂ ਦੇਖ ਰਹੇ ਹੋ ਮੈਂ ਇਹਨੂੰ ਬਹੁਤ ਦੂਰ ਰੱਖ ਕੇ ਰਿਕਾਰਡ ਕਰ ਰਿਹਾ, ਕਿਉਂਕਿ ਬਹੁਤ ਅੱਛੀ ਕੁਆਲਿਟੀ ਦਾ ਮਾਈਕ ਹੈ ਇਹ ਬੋਆ ਦਾ। ਤੇ ਜਿਵੇਂ ਹੁਣ ਤੁਸੀਂ ਆਡੀਓ ਸੁਣ ਰਹੇ ਹੋ, ਹੁਣ ਕਰੰਟਲੀ ਤਾਂ ਮੈਂ ਇਹਨੂੰ ਸੁਣ ਨਹੀਂ ਪਾ ਰਿਹਾ, ਬਟ ਜਦੋਂ ਮੈਂ ਇਹਨੂੰ ਐਡਿਟ ਕਰੂੰਗਾ, ਪ੍ਰੋਸੈਸ ਕਰੂੰਗਾ, ਉਸ ਤੋਂ ਬਾਅਦ ਮੈਂ ਇਹਦੀ ਆਡੀਓ ਵਿੱਚ ਐਡ ਕਰ ਦੂੰਗਾ। ਤੁਸੀਂ ਸੁਣ ਸਕੋਗੇ ਵੀ ਇਹਦੀ ਆਡੀਓ ਕਿੱਦਾਂ ਦੀ ਹੈ। ਤੇ ਇਹਨੂੰ ਕਰਦੇ ਹਾਂ, ਇਹਨੂੰ ਕਰਦੇ ਸੇਵ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਲਈ ਹੈ, ਇਹਦੀ ਮੈਂ ਅਨਬਾਕਸਿੰਗ ਵੀ ਦਿਖਾਤੀ ਹੈ ਤੇ ਤੁਹਾਨੂੰ ਇਹਦਾ ਪ੍ਰਾਈਸ ਵੀ ਦੱਸਤਾ ਤੇ ਇਹਦਾ ਯੂਜ਼ ਵੀ ਦਿਖਾਤਾ ਤੁਹਾਨੂੰ ਆਡੀਓ ਦੇ ਵਿੱਚ ਵੀ ਕਿੱਦਾਂ ਦਾ ਯੂਜ਼ ਹੈ ਇਹਦਾ। ਤੇ ਮੈਂ ਰਿਕਮੈਂਡ ਕਰਾਂਗਾ ਜਿਹੜੇ ਆਈਫੋਨ ਲਵਰਸ ਨੇ, ਆਈਫੋਨ ਤੋਂ ਵੀਡੀਓ ਸ਼ੂਟ ਕਰਦੇ ਨੇ, ਬਲੌਗਿੰਗ ਕਰਦੇ ਨੇ, ਉਹ ਆਹ ਜ਼ਰੂਰ ਬਾਏ ਕਰਨ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦਾਂਗਾ, ਤੁਸੀਂ ਉੱਥੋਂ ਬਾਏ ਕਰ ਸਕਦੇ ਹੋ। ਤੇ ਜੇ ਤੁਸੀਂ ਐਕਸਟਰਨਲ ਮਾਈਕ ਯੂਜ਼ ਕਰ ਰਹੇ ਹੋ ਤਾਂ ਬਿਗਨਰ ਹੋ, ਸਟਾਰਟਿੰਗ ਕਰ ਰਹੇ ਹੋ ਤੁਸੀਂ, ਹੈ ਨਾ, ਤਾਂ ਬੋਆ ਦਾ ਅੱਛੀ ਕੁਆਲਿਟੀ ਹੈ। ਬੋਆ ਦਾ ਜਿਹੜਾ ਮਾਈਕ ਆ ਮੈਂ ਇਹ ਯੂਜ਼ ਕਰ ਰਿਹਾ, ਬੋਆ ਦਾ M1 ਹੈ। ਜੇ ਤੁਸੀਂ 1500, 1600 ਤੱਕ ਖਰਚ ਕਰ ਸਕਦੇ ਤੇ ਬੋਆ ਦਾ ਇੱਕ ਪ੍ਰੋ ਵਰਜ਼ਨ ਵੀ ਆਉਂਦਾ ਵਾ, ਬੋਆ ਪ੍ਰੋ ਵੀ ਆਉਂਦਾ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਉਹ 'ਚ ਵੌਇਸ ਕੈਂਸਲੇਸ਼ਨ ਦੀ ਆਪਸ਼ਨ ਹੈਗੀ ਹੈ। ਤੇ ਲਾਈਟਨਿੰਗ ਕੇਬਲ ਤਾਂ ਵਾਕਈ ਕਮਾਲ ਦੀ ਹੈ। ਮੈਂ ਯੂਜ਼ ਹੁਣ ਕਰਿਆ ਕਰਾਂਗਾ, ਮੈਂ ਆਈਫੋਨ 'ਤੇ ਸ਼ੂਟ ਕਰਿਆਗਾ, ਫਿਲਹਾਲ DSLR ਤੋਂ ਕਰ ਰਿਹਾ। ਤੇ ਛੋਟੀ ਸੀ ਵੀਡੀਓ ਤੁਹਾਡੇ ਵਾਸਤੇ ਸੀ। ਜੇ ਤੁਹਾਨੂੰ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਅੱਗੇ ਵਾਸਤੇ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਗਾ। ਜੇ ਤੁਸੀਂ ਚਾਹੁੰਦੇ ਹੋ ਇਦਾਂ ਦੀ ਮੈਂ ਵੀਡੀਓ ਹੋਰ ਲੈ ਕੇ ਆਉਂਦਾ ਰਹਾਂ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਆਪਦੇ ਵਿਚਾਰ ਦਿਆ ਕਰੋ, ਸੁਜੈਸ਼ਨ ਦਿਆ ਕਰੋ ਵੀ ਆਪਾਂ ਹੋਰ ਵੀਡੀਓ ਦੇ ਵਿੱਚ ਇੰਪਰੂਵਮੈਂਟ ਕਿਵੇਂ ਲੈ ਕੇ ਆ ਸਕਦੇ ਹਾਂ। ਤੇ ਇਹੀ ਸੀ ਸਾਰਾ ਕੁਝ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।